ਉਹ ਰਾਇਆ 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 ਹਲਸੀ ਮੈਂ ਬੋਤੇ ਦਾ ਪਰ ਬੜੇ ਸੀ ਚੌਕ ਨਾਲ पर इन्हां दी इन बोलियां दे विच खासियत है। खासियत यह है कि उड़ेयाड़ा 35 दे 35 अक्षरां ते इन्हां ने बोलियां लिखियां होईयां ने। जो दिल तरके ते भंगड़ा पंजाबी आया खड़ जो दिल तरके हो जानी तैयारी तैनू आया बिल्लू लैण। उदों असीं छोटे छोटे हुंदे सीगे सानूं कुलदीप मानक जी इत्थे रत्ते कड़े गीत सुणाउंदा हुंदा सी। तुहाडे तक किसे ने जां तुसीं किसे तक पहुंच नहीं कीती? नहीं असीं पहुंच गरीबी करके नहीं असीं किसे तक पहुंच नहीं। स्टोरी जाणदी स्कीम की है तेरी मैनू गल सच दस दे। मक्खन बराड़ जी ने मलके वाले ने जी नानक देव त्याया दिल विच शौक बड़ा ते प्रभु नाल मन लाया। सति श्री अकाल जी, तुसी देख रहे हो चस्का टीवी ते मैं शाइन कोटकपूरा। दसको अक्सर आपां कईयां नूं कहिंदे सुणिया होवेगा कि चंगा कंटेंट सभ्याचार नाल जुड़िया कंटेंट सभ्याचार तों लोकी दूर हुंदे जा रहे ने जां सभ्याचार पंजाब दे विच्चों अलोप हुंदा जा रहा। उन्हां नूं जवाब है इस वीडियो दे जरिए कि सभ्याचार तां उत्थे ही है पर जिहड़े सभ्याचार नूं सांभण वाले ने उह शायद किते गवाच गए ने। सभ्याचार जां सभ्याचार दीआं गल्लां अज भी पंजाब दे पिंडां दे विच उवें ही ने पर जिहड़ी उह कला उह पंजाबी सभ्याचार जिन्हां ने सांभ के रख्या होया उह किते ना किते रुल गईआं ते उस दा मेन कारण ने आपां आप लोक। बरगाड़ी पिंड दे विच बैठे हाँ, इस तरह की एक शख्सियत जो किसी टाइम दे उत्ते मलवई गिद्धा करदे रहे ने, आप गीतकारी करदे रहे ने, बहुत सारे गाने लिखदे रहे ने, बहुत सारियां बोलियां लिखदे रहे ने ते अज उन्हां नाल तुहानूं मिलाउण जा रहे हां ते उम्मीद करदे हां कि जिहड़े मीडिया नूं बदनाम करदे ने जां लोकां नूं बदनाम करदे ने कि पंजाबी सभ्याचार जां पंजाबी सभ्याचार दे नाल रिलेटड कंटेंट नहीं बणदा तां उन्हां लई इह वीडियो है ते वीडियो अंत तक जरूर देखणी है ते जे पसंद आई तां शेयर तुसीं आपने आप कर देनी है। परमजीत पम्मी होरां नाल दी गल मैं कर रहा जो बरगाड़ी पिंड दे वासी ने ते पम्मी बाई दे नाम तो मशहूर रहे ने। पम्मी बाई उन्हां नूं उन्हां दे इलाके दे विच कहा जांदा ते अज साडे नाल ने, स्वागत कर लैंदे आ बाई जी। सति श्री अकाल। सति श्री अकाल। जिवें मैं कहा कि किसे टाइम तुहानूं पम्मी बाई, हाँ जी, तुहाडा नाम परमजीत सिंह पम्मी ते पम्मी बरगाड़ी वाला परमजीत बरगाड़ी वाला तुहानूं सारे इस नाम तो जानते ने। हाँ जी, हाँ जी। ते मैं पहलां तां पुछना चाहुंदा कि मलवई गिद्धा भी तुसीं करदे रहे हो ते गीतकारी भी तुसीं करदे हो? हाँ जी, हाँ जी। ते सब तों पहलां की गीतकारी करदे रहे हो जां उस तों बाद मलवई गिद्धा जां पहलां मलवई गिद्धा शुरू कीता सी? पहलां बोलियां लिखण लगे सीगे मलवई गिद्धा तां उदों 10 साल बाद फिर लगे। अच्छा, पहला बोलियां लिखन लगे फिर मलवई कीता। हां, ते फिर गीतकारी वाले पासे किवें आउणा? गीतकारी वाले विच गीतकारी चली जांदी सीगी, विच बोलियां चली जांदियां सीगियां, हुण मलवई कीता भी चल रही विच। ठीक है। ते बहुत सारियां लिखतां ने मैं पिंड वासियों तो भी सुनिया, जिहड़े तुहानूं जाणदे ने उहनां तो भी गल्लां सुणियां ते बहुत सारियां इहो जिहियां लिखतां ने जिहड़ियां पंजाबी सभ्याचार नाल रिलेट करदियां, पंजाब दे पिंडां दे घरां दीआं गल्लां ने, हैना। ते मैं कहिंदा कि पहलां कुछ हो जाए उस तरीके दा जिहड़ा तुसीं लिखिआ होइआ जी। तुसीं बोलियां सुणाओ पहलां तां धार्मिक कि दूजियां जी? तुसीं कमर्शियल सुणाओ पहलां, पहलां जिहड़ियां दूसरियां सुणाओ। ਊੜਾ ਉੱਠ ਕੇ ਬੇਖਰ ਕਾਨੇ ਬੱਦਲ ਸੌਣ ਦਾ ਚੜਿਆ ਚੱਕਲਾ ਚਰਖਾ ਸਾਂ ਪੂਣੀਆਂ ਤੇ ਹਰਖ ਕਸਦਾ ਓਏ ਹਰਖ ਕਸਦਾ ਕਰਿਆ ਗੋਰੀ ਮੁਖ ਤੇ ਪੈ ਜੋ ਗਰਦਾ ਰੱਬ ਨੇ ਬੈਠ ਕੇ ਕੜਿਆ ਡੰਗਤਾ ਨਾ ਗਣੀਏ ਨੀ ਵਾਰ ਸੰਧੂ ਤੇ ਕਰਿਆ ਡੰਗਤਾ ਨਾ ਗਣੀਏ ਹੋਈ ਆੜਾ ਅੱਖ ਸ਼ਰਾਬੀ ਤੇਰੀ ਬਿੱਤਰ ਮਹਿੰਦੀ ਤਾਰੀ ਗੋਰਾ ਲਕ ਲਿਸ਼ਕਾਉਂਦੀ ਬਲੀਏ ਫਿਰਗੀ ਸੀਨੇ ਆਰੀ ਹਰਨੀ ਵਰਗੀ ਚਾਲਰ ਕਾਨੇ ਲੱਭਦੇ ਫਿਰਨ ਉਹ ਲੱਭਦੀ ਫਿਰ ਨਿਸ਼ਕਾਰੀ ਲੜਗੀ ਸੀਨੇ ਤੇ ਨੀ ਨਾਗਣ ਬਣ ਕੇ ਕਾਲੀ ਲੜਗੀ ਸੀਨੇ ਤੇ। ਮੈਂ ਦੱਸਣਾ ਚਾਹੁੰਦਾ ਜੀ ਕਿ ਮੈਂ ਮਾਫ਼ੀ ਚਾਹੁੰਦਾ ਤੁਹਾਨੂੰ ਵਿੱਚੋਂ ਡਿਸਟਰਬ ਕੀਤਾ, ਤੁਹਾਨੂੰ ਰੋਕਿਆ ਵਿੱਚੋਂ ਤੇ ਮੈਂ ਇਸ ਗੱਲ 'ਤੇ ਚਾਨਣਾ ਜ਼ਰੂਰ ਪਾਉਣਾ ਚਾਹੁੰਦਾ ਦਰਸ਼ਕਾਂ ਦੀ ਕਿ ਬੋਲੀਆਂ ਸਟਾਰਟ ਕਰਤੀਆਂ, ਬੋਲੀਆਂ ਬਹੁਤ ਸੋਹਣੀਆਂ ਲਿਖਦੇ ਨੇ ਕਿਉਂਕਿ ਮਲਵਈ ਗਿੱਧਾ ਵੀ ਆਪ ਕਰਦੇ ਰਹੇ ਨੇ ਉੱਥੇ ਉਹਨਾਂ ਨੇ ਲਿਖੀਆਂ ਆਪ ਬੋਲੀਆਂ, ਪਰ ਇਹਨਾਂ ਦੀ ਇਹਨ ਬੋਲੀਆਂ ਦੇ ਵਿੱਚ ਖਾਸੀਅਤ ਹੈ। ਉਹ ਖਾਸੀਅਤ ਕੀ ਹੈ? ਖਾਸੀਅਤ ਇਹ ਹੈ ਕਿ ਇਹ
पंजाबी दे जे उड़े आड़ा जिन्हों कहने आपां 35 अखरी कहने आते 35 दे 35 अखरां ते इन्हां ने बोलियां लिखियां होईयां ने ते किसे भी अखर ते इन्हां नूं बोली पुछ सकदे ते नाल दी नाल इह ओह बोलियां सुना देंदे ने ते जिवें हुण इन्हां ने तुसीं हुणे हुणे नमूना देखिया इक उड़ा ते आड़े तों इन्हां ने बोलियां सुनाईयां ते मैं माफ़ी चाहुंदा कि मैं इन्हां तों भी कि मैं इन्हां नूं विचाले रोकिया पर दसना जरूरी है तुहानूं भी ते तुहाडे नॉलेज की खातर भी तुहाडे ज्ञान की खातर भी दसना जरूरी है। अच्छा तो हुण मैं जिवें मैनूं हुण पता लग गया कि 35 दे 35 अक्षरां दे तुसीं गा लैंदे हैगे आ पर हुण एक चीज़ असीं देखणी आ वी एक तां हुंदा वी लाइन वार असीं चलो उड़े तों जिवें शुरू करता ते लाइन वार आपां चलदे आए ते पर विच्चों हुण असीं 94 अक्षर दवांगे ते ओह 94 अक्षरां दे तुसीं बोलियां सानूं सुनाउणियां ने। ठीक है जी, चलो पहलां तां दुबारा तों ओही उड़े ते आड़े तों पहलां दुबारा तों असीं शुरू करदे आ, उड़े वाली लाइन दी पूरी बोली सुनाओ तुसीं। ਊੜਾ ਉੱਠ ਕੇ ਬੇਖਰ ਕਾਨੇ ਬੱਦਲ ਸੌਣ ਦਾ ਚੜਿਆ ਨੀ ਚੱਕਲਾ ਚਰਖਾ ਸਾਂ ਪੂਣੀਆਂ ਤੇ ਹਰਖ ਕਾਸਦਾ ਉਹ ਹਰਖ ਕਾਸਦਾ ਕਰਿਆ ਗੋਰੀ ਮੁਖ ਤੇ ਪੈ ਜੂ ਗਰਦਾ ਰੱਬ ਨੇ ਬੈਠ ਕੇ ਕੜਿਆ ਡੰਗ ਤਾਂ ਨਾ ਗਣੀਏ ਨੀ ਵਾਰ ਸੰਧੂ ਤੇ ਹੋਈ ਆੜਾ ਅੱਖ ਸ਼ਰਾਬੀ ਤੇਰੀ ਵਿਚੁਰਮੇ ਦੀ ਤਾਰੀ ਗੋਰਾ ਲਕ ਲਿਸ਼ਕਾਉਂਦੀ ਬਲੀਏ ਫਿਰਗੀ ਸੀਨੇ ਆਰੀ ਹਰਨੀ ਵਰਗੀ ਚਾਲ ਹਰਕਾਨੇ ਲੱਭਦੇ ਫਿਰਨ ਹੂ ਲੱਭਦੀ ਫਿਰ ਨਿਸ਼ਕਾਰੀ ਲੜਗੀ ਸੀਨੇ ਤੇ ਨੀ ਨਾਗਣ ਬਣ ਕੇ ਕਾਲੀ ਲੜਗੀ ਸੀਨੇ ਤੇ ਹੋਈੜੀ ਆਂਦੀ ਇਸ਼ਕ ਅੰਬਰ ਦੇ ਤਾਰੇ ਵਾਂਗੂ ਚਮਕੇ ਤੂੰ ਕੌਲਾਂ ਤੂੰ ਪੈ ਗਈ ਝੂਠੀ ਨੀ ਹੀਰ ਚੱਕਦੀ ਬਣ ਕੇ ਪਰਮਜੀਤ ਦਿਲੇ ਅੰਦਰ ਮਾਲਾ ਉਹ ਪਰਮਜੀਤ ਦਿਲੇ ਅੰਦਰ ਮਾਲਾ ਇਸ਼ਕ ਪੀਰ ਦਾ ਮਣ ਕੇ ਭੁੱਲ ਗਈ ਰਾਂਝੇ ਨੂੰ ਨੀ ਸੈਦੇ ਚੱਕਦੀ ਬਣ ਕੇ ਭੁੱਲ ਗਈ ਰਾਂਝੇ ਨੂੰ ਉਹ ਸੱਚਾ ਸੋਹਣੇ ਨੈਣ ਨੀ ਤੇਰੇ ਮੁਖੜਾ ਨੀ ਚੰਨ ਵਰਗਾ ਸੂਰਜ ਵਾਂਗੂ ਮੱਥਾ ਚਮਕੇ ਸਿਫਤਾਂ ਨੀ ਪਿੰਡ ਕਰਦਾ ਤੂਰ ਪੰਜਾਬਣ ਦੀ ਉਹ ਚਿਤ ਵੀ ਸਿੱਖਣ ਨੂੰ ਕਰਦਾ ਤੂਰ ਪੰਜਾਬਣ ਦੀ ਕਹਿੰਦਾ ਟੈਂਕਾ ਕਹਿੰਦਾ ਟਹਿਲ ਸੇਵਾ ਲਈ ਮਾਪੇ ਦੁੱਧ ਪਿਲਾਉਂਦੇ ਖੁਸ਼ੀਆਂ ਦੇ ਨਾਲ ਬੰਨਣ ਸਿਰੇ ਧਰਤੀ ਪੈਰ ਨਾਲ ਲਾਉਂਦੇ ਨਾਨਕ ਜਨਮ ਲਿਆ ਤੇ ਮਾਪੇ ਖੁਸ਼ੀ ਮਨਾਉਂਦੇ ਕਹਿੰਦਾ ਠੱਠਾ ਕਹਿੰਦਾ ਮੈਂ ਠੱਗ ਬੰਜਾਰਾ ਠੱਗੀਆਂ ਤੇ ਹੱਥ ਮੇਰਾ ਜੀਤੇ ਜੀਤਿਆ ਲੈ ਜੂੰ ਲੁੱਟ ਕੇ ਮਾਤਾ ਨੀ ਮਨ ਤੇਰਾ ਭੁੱਲ ਗਈ ਸਤਿਗੁਰ ਨੂੰ ਤੇ ਮੁਖੜਾ ਵੇਖ ਕੇ ਮੇਰਾ ਕਹਿੰਦਾ ਡੱਡਾ ਕਹਿੰਦਾ ਡਰ ਸਤਿਗੁਰ ਤੋਂ ਮਨ ਲਾਏ ਉਸਦਾ ਭਾਣਾ ਕੱਚ ਵਾਂਗੂ ਜਦੋਂ ਟੁੱਟ ਜੂ ਐਵੇਂ ਉੱਡਿਆ ਫਿਰੇ ਅਣਜਾਣਾ ਪਰਮਜੀਤ ਕਰੇ ਮਾਨ ਕਸ ਦਾ ਮੁੜਨੀ ਜਗ ਤੇ ਆਉਣਾ ਰੱਬ ਦੇ ਨਾਮ ਬਿਨਾਂ ਉਹ ਖਾਲੀ ਮੂਰਖਾ ਜਾਣਾ ਕਹਿੰਦਾ ਢੱਡਾ ਕਹਿੰਦਾ ਢੇਰੀ ਢਾ ਕੇ ਕਿਉਂ ਬਹਿ ਗਿਆ ਅਣਜਾਣਾ ਕਹਿੰਦਾ ਵਿੱਚ ਜਵਾਨੀ ਕਹਿੰਦਾ ਸੁੱਝਿਆ ਕੁਝ ਨਾ ਕਹਿੰਦਾ ਕੀ ਸਤਿਗੁਰ ਨੂੰ ਜਾਣਾ ਕਹਿੰਦਾ ਪਰਮਜੀਤ ਜਦੋਂ ਰਹਿ ਗਈ ਗੋਡੇ ਮੰਨ ਲਈ ਗੁਰੂ ਦਾ ਭਾਣਾ ਤੇਰੇ ਨਾਮ ਬਿਨਾਂ ਤੇ ਖਾਲੀ ਜਗ ਤੋਂ ਜਾਣਾ। ਅੱਛਾ ਭੱਬਾ ਭੱਬੇ ਦੇ ਕੀ ਕਹਿੰਦੇ ਪੱਬਾ ਕਹਿੰਦਾ ਵਿੱਚ ਭਰਮਾਂ ਦੇ ਪੈ ਗਈ ਦੁਨੀਆਂ ਸਾਰੀ ਨਾਮ ਗੁਰੂ ਦਾ ਜਪਦੇ ਜਿਹੜੇ ਕਰਦੇ ਆ ਸਰਦਾਰੀ ਕਹਿੰਦਾ ਸੱਚੇ ਮਨ ਨਾਲ ਮਿਲਦਾ ਸਤਿਗੁਰ ਸੰਤ ਚ ਪਾਉਂਦੀ ਬਾਣੀ ਰੱਬ ਦੇ ਨਾਮ ਬਿਨਾਂ ਤੇ ਰੂਹ ਨਰਕਾਂ ਵਿੱਚ ਜਾਣੀ। ਨੰਨਾ ਕੀ ਕਹਿੰਦਾ ਕਹਿੰਦਾ ਨੰਨਾ ਕਹਿੰਦਾ ਵਿੱਚ ਨਰਕਾਂ ਦੇ ਵਾਸਾ ਪਾਪੀਆ ਤੇਰਾ ਕਹਿੰਦਾ ਧਨ ਦੌਲਤ ਦਾ ਲੋਭੀ ਬੜਿਆ ਪਰਮਜੀਤ ਮਨ ਤੇਰਾ ਕਹਿੰਦਾ ਸਤਿਗੁਰ ਤੋਂ ਬਿਨ ਮਿਲਣਾ ਕੁਝ ਨੀ ਆਖੇ ਮੀਠ ਹਨੇਰਾ ਰੱਬ ਦੇ ਨਾਮ ਬਿਨਾਂ ਪਿੰਜਰ ਚੂਕਦਾ ਰਾਰਾ ਕੀ ਕਹਿੰਦਾ ਕਹਿੰਦਾ ਰਾਰਾ ਰਮਜ ਫਕੀਰਾਂ ਵਾਲੀ ਜਾਣੇ ਕੋਈ ਕੋਈ ਕਹਿੰਦਾ ਮਸਤ ਰਹਿਣ ਜੋ ਰੱਬ ਦੇ ਪਿਆਰੇ ਅਕਲ ਨਾ ਜਾਣੇ ਕੋਈ ਕਹਿੰਦਾ ਪਰਮਜੀਤ ਪਰ ਲੱਗਣਾ ਹੈ ਨੀ ਜਿੰਦ ਹੋਂ ਕਹਿੰਦੇ ਹੋਈ ਪੂਰੇ ਪੁਰਸ਼ ਬਿਨਾਂ ਤੇ ਪਾਰ ਲਗਾਉਂਦਾ ਕੋਈ। ਹੁਣ ਤਾਂ ਤੁਸੀਂ ਮੰਨ ਗਏ ਹੋਵੋਗੇ ਕਿ ਵਾਕਈ ਜੋ ਅਸੀਂ ਇੱਕ ਪਹਿਲਾਂ ਗੱਲ ਕਹੀ ਕਿ 35 ਦੇ 35 ਅੱਖਰਾਂ ਤੇ ਬੋਲੀਆਂ ਇਹਨਾਂ ਕੋਲ ਹੈਗੀਆਂ ਨੇ ਤੇ ਜਿਵੇਂ ਕਿ ਪਹਿਲਾਂ ਇਹਨਾਂ ਨੇ ਦੱਸਿਆ ਵੀ ਸਾਨੂੰ ਕਿ ਤੁਸੀਂ ਕਿਹੜੀਆਂ ਸੋਨੀਆਂ ਚਾਹੁੰਦੇ ਧਾਰਮਿਕ ਸੋਨੀਆਂ ਨੇ ਜਾਂ ਦੂਜੀਆਂ ਸੋਨੀਆਂ ਦੂਜੀਆਂ ਦਾ ਮਤਲਬ ਜਿਹੜੀਆਂ ਕਮਰਸ਼ੀਅਲ ਜਾਂ ਲੋਕ ਗੱਲਾਂ ਹੁੰਦੀਆਂ ਜਿਹਨਾਂ ਦੇ ਵਿੱਚ ਹੈ ਨਾ ਅਤੇ ਇਹਨਾਂ ਨੇ ਪੁੱਛਿਆ ਅਤੇ ਜਿਹੜੀ ਮਰਜ਼ੀ ਦੋਨੇ ਤਰ੍ਹਾਂ ਦੀਆਂ ਬੋਲੀਆਂ ਇਹਨਾਂ ਕੋਲ 35 ਦੇ 35 ਅੱਖਰਾਂ ਦੇ ਵਿੱਚ ਪਈਆਂ ਨੇ। ਅੱਛਾ ਪੰਮੀ ਬਾਈ ਜੀ, ਹਾਂਜੀ ਮੈਂ ਤੁਹਾਨੂੰ ਪੰਮੀ ਬਾਈ ਜੀ ਹੀ ਕਹੂੰਗਾ ਅੱਜ ਜੀ, ਅਤੇ ਜਿਹੜਾ ਇਹ ਲਿਖਣ ਦੀ ਚੇਟਕ ਹੈ ਜਿਹੜੀ ਤੁਹਾਨੂੰ ਇਹ ਕਿਵੇਂ ਕਿਸ ਗੱਲ ਤੋਂ ਲੱਗੀ ਜਾਂ ਕਿਹਨੂੰ ਵੇਖ ਕੇ ਲੱਗੀ? ਅਸੀਂ ਸੀਰੀ ਲੱਗੇ ਸੀ ਜੀ ਕਿਸੇ ਨਾਲ। ਅੱਛਾ ਉੱਥੇ ਸਾਡੇ ਦਿਮਾਗ ਦੇ ਵਿੱਚ ਆਉਂਦੀ ਰਹੀ ਵੀ ਅਸੀਂ ਯਾਰ ਧਾਰਮਿਕ ਬੋਲੀਆਂ ਲਿਖੀਏ ਕੋਈ ਮਹਾਰਾਜ ਦੇ ਨਾਂ 'ਤੇ ਲਿਖੀਏ। ਉੱਥੇ ਫਿਰ ਅਸੀਂ ਪਹਿਲੀ ਬੋਲੀ ਲਿਖੀ ਥੱਲੇ ਹੱਥ ਨਾਲ ਲਿਖਣੀ ਸ਼ੁਰੂ ਕੀਤੀ, ਹੱਥ ਨਾਲ ਲਿਖ ਕੇ ਫਿਰ ਉਹਨੂੰ ਬੋਲਿਆ, ਜ਼ਮੀਨ 'ਤੇ ਲਿਖ ਕੇ ਫਿਰ ਅਸੀਂ ਬੋਲਿਆ ਉਹਨੂੰ, ਬੋਲ ਕੇ ਉਹ ਸਾਡਾ ਸੁਰਚ ਆ ਗਈ। ਉੱਥੇ ਲਿਖਦਾ ਸੀ ਉਹ ਛੱਛਾ ਚਿਮਰ ਗਣੇਸ਼ ਨੂੰ ਪਹਿਲਾਂ ਫੇਰ ਛਿਮਰ ਲਈ ਮਾਤਾ ਸ਼ਿਵ ਜੀ ਭੋਲਾ ਨਾਥ ਛਿਮਰ ਲਿਆ ਧਰਤੀ ਛਿਮਰ ਲਈ ਜੋ ਸਭਨਾ ਦੀ ਮਾਤਾ ਜਲ ਨੂੰ ਛਿਮਰ ਲਿਆ ਪਾਗੜ ਵੇ ਵਿੱਚ ਬਹਿ ਕੇ ਸੀਸ ਹੋ ਬਹਿ ਕੇ ਸੀਸ ਨਵਾਤਾ ਇੰਦਰ ਦੇਵਤਾ ਖੜਕ ਛਿਮਰ ਲਿਆ ਨਾਨਕ ਦੇਵ ਧਿਆਇਆ ਦਿਲ ਵਿੱਚ ਸ਼ੌਂਕ ਬੜਾ ਤੇ ਪ੍ਰਭੂ ਨਾਲ ਮਨ ਲਾਇਆ ਦਿਲ ਵਿੱਚ ਸ਼ੌਂਕ ਬੜਾ। ਜਦੋਂ ਸਾਡੀ ਉਹ ਸਰਲ ਹੋ ਗਈ ਅਸੀਂ ਆਪਦੇ ਜਿਸਟਰ 'ਤੇ ਚੜ੍ਹਾ ਦਈ। ਅੱਛਾ ਜੀ, ਅੱਛਾ ਪਹਿਲੀ ਬੋਲੀ ਜਿਹੜੀ ਤੁਸੀਂ ਉਦੋਂ ਲਿਖੀ ਉਹ ਵੀ ਕੋਈ ਕਾਗਜ਼ 'ਤੇ ਨਹੀਂ, ਕੋਈ ਪੈਨ ਕਾਪੀ ਨਾਲ ਨਹੀਂ, ਸਿੱਧਾ ਜ਼ਮੀਨ 'ਤੇ ਲਿਖ? ਜ਼ਮੀਨ 'ਤੇ ਲਿਖ ਕੇ, ਹਾਂਜੀ ਜ਼ਮੀਨ 'ਤੇ ਲਿਖ ਕੇ ਜੀ। ਠੀਕ ਹੈ, ਅਤੇ ਮਲਵਈ ਵਾਲੇ ਗਿੱਧੇ ਵਾਲੇ ਪਾਸੇ ਕਿਵੇਂ ਹੋ ਗਏ ਤੁਸੀਂ? ਮਲਵਈ ਗਿੱਧੇ ਵਾਲੇ ਪਾਸੇ ਫਿਰ ਕੋਈ ਮੁੰਡਿਆਂ ਦੀ ਪਾਰਟੀ ਬਣ ਗਈ, ਕਹਿੰਦੇ ਵੀ ਆਪਾਂ ਮਲਵਈ ਗਿੱਧਾ ਬਣਾਉਣੀ।
चलो मैं भी मैं कलिया बोलियां पाउन जानदा मैनू नचना नहीं आउंदा मैनू चिमटा नहीं बजाउणा आउंदा कुछ नहीं साज कोई नहीं बजाउणा आउंदा मैनू मैं कलिया बोलियां जिन्नियां मर्जी सारियां सुनाऊंगा जे मैं परमजीत होरां तों पुछा कि किन्ना क टाइम हो गया तुहानूं लिखदिआं नूं लिखदिआं नूं सानूं 45-46 साल हो गए अच्छा हाँ जी बोलियां गीत लिखे लिखी जाईदी आ बोलियां भी लिखी जाईदीआं बंद करके रखतीआं जे कोई पिंड दे विच कोई किसे दा नानकी शक हुंदा सी जां किसे दे कोई प्रोग्राम हुंदा सी उत्थे सानूं लै जांदे सी सद के अच्छा कोई आया नहीं भी जे कोई किसे ने बोली कहता भी मैं बोली पाउणा भी मेरी बोली दा कोई मोड़ देवे आ के ਸਾਨੂੰ ਕਈ ਵਾਰੀ ਲੈ ਜਾਂਦੇ ਇੱਥੇ ਵੀ ਭਾਈ ਉਹ ਬੋਲੀ ਦਾ ਮੋੜ ਦੇ ਕੇ ਆ ਹਾਂ ਪਹਿਲਾਂ ਇਹ ਵੀ ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈਗੀ ਆ ਜਾਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਕਿ ਪਹਿਲਾਂ ਜਦੋਂ ਮਲਵਈ ਗਿੱਧੇ ਪੈਂਦੇ ਸੀਗੇ ਤਾਂ ਉਹ ਇੱਕ ਦੀ ਵਾਰ ਹੁੰਦੀ ਸੀਗੀ ਵਾਰ ਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੇ ਡਾਂਗ ਚੋਟੀ ਇੱਕ ਦੂਜੇ ਨਾਲ ਹੋ ਜਾਂਦੇ ਸੀਗੇ ਬੋਲੀਆਂ ਦੇ ਜ਼ਰੀਏ ਇੱਕ ਦੂਜੇ 'ਤੇ ਵਾਰ ਕੀਤੇ ਜਾਂਦੇ ਸੀ ਬੋਲੀਆਂ ਦੇ ਜ਼ਰੀਏ ਇੱਕ ਦੂਜੇ ਨੂੰ ਜਵਾਬ ਦਿੱਤੇ ਜਾਂਦੇ ਸੀਗੇ ਅਤੇ ਉਹੀ ਗੱਲ ਕਰ ਰਹੇ ਨੇ ਪੰਮੀ ਬਾਈ ਜੀ ਕਿ ਮੋੜ ਹਰੇਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਹਰ ਇੱਕ ਬੋਲੀ ਦਾ ਮੋੜ ਦਿੱਤਾ ਜਾਵੇ ਜਾਂ ਹਰ ਇੱਕ ਗੱਲ ਬੋਲੀ ਨੂੰ ਜਵਾਬ ਦਿੱਤਾ ਜਾਵੇ ਬੋਲੀ ਦਾ ਅਤੇ ਪਰ ਇਹ ਦਿੰਦੇ ਰਹੇ ਨੇ ਉਹ ਦੱਸ ਰਹੇ ਨੇ ਗੱਲ ਹਾਂਜੀ ਅਸੀਂ ਜੀ ਸਟੇਜ ਦੇ ਉੱਤੇ ਬੋਲੀਆਂ ਪਾ ਰਹੇ ਸੀਗੇ ਬਾਰੇ ਤੇ ਇੱਕ ਬੁੜੀ ਨੇ ਸਾਡੇ ਕੋਲੋਂ ਮੈਕ ਫੜ ਲਿਆ ਕਹਿੰਦੀ ਬੋਲੀ ਮੈਂ ਵੀ ਪਾਉਣੀ ਪਾਈ ਮੈਂ ਕਿਹਾ ਜੀ ਪਾਓ ਜਿੰਨੀਆਂ ਮਰਜ਼ੀ ਪਾਓ ਜਦੋਂ ਉਹਨੇ ਬੋਲੀ ਪਾਈ ਉਹ ਕਹਿੰਦੀ ਵੀ ਤੇਰੇ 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 ਬੋਲੀਆਂ ਦੇ ਪਾਉਣ ਵਾਲਿਆਂ ਦਾ ਸੀ ਰੱਬ ਦੇ ਨਾਨਕੇ ਕਿਹੜੇ ਕਿੱਥੇ ਪ੍ਰਭੂ ਜੰਮਿਆ ਜਾਇਆ ਕਿੱਥੇ ਪੜਾ ਦੇ ਫੇਰੇ ਅੱਖੀਆਂ ਫੋਕਸ ਤੂੰ ਜੇ ਝਾਕਿਆ ਸਾਹਮਣੇ ਮੇਰੇ ਉਹ ਜਿਹੜਾ ਕੁੜੀ ਦਾ ਮਾਮਾ ਸੀਗਾ ਜਿਹੜਾ ਸਾਨੂੰ ਨਾਲ ਲਗਿਆ ਸੀਗਾ ਉਹਨੇ ਸਾਡੀ ਬਾਂਹ ਫੜੀ ਤੇ ਉਹਦੇ ਮੂਹਰੇ ਕਰਤਾ ਮੈਂ ਕਿਹਾ ਭਾਈ ਤੋੜਾ ਪੈ ਲੈਣ ਦੇ ਇਹਨੂੰ ਮੋੜ ਜ਼ਰੂਰ ਮਿਲੂਗਾ ਜਦੋਂ ਤੋੜਾ ਪੈ ਗਿਆ ਤੇ ਅਸੀਂ ਉੱਥੇ ਕਦਮ ਆ ਵੀ ਤੇਰੇ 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 ਨੀ ਬੋਲੀਆਂ ਦੇ ਪਾਉਣ ਵਾਲੀ ਇਹ ਦੱਸ ਰੱਬ ਦੇ ਨਾਨਕੇ ਕਿਹੜੇ ਅਰਸ਼ਾਪੁਰੀ ਵਿੱਚ ਜਰਮੇ ਸਤਿਗੁਰ ਤੇ ਕਾਸ਼ਪੁਰੀ ਵਿੱਚ ਹੋ ਕਾਸ਼ਪੁਰੀ ਵਿੱਚ ਡੇਰੇ ਵੱਧ ਘੱਟ ਜੇ ਬੋਲੀ ਤੇ ਘੋਟੇ ਪੈਣਗੇ ਤੇਰੇ ਵੱਧ ਘੱਟ ਜੇ ਬੋਲੀ ਚਲੋ ਉਹ ਕੁੜੀ ਦੇ ਮਾਮੇ ਨੇ ਘੱਟ ਤੋਂ ਘੱਟ 1500 ਰੁਪਇਆ ਸਾਡੇ ਉੱਤੋਂ ਦੇ ਸਿਰ ਤੱਕ ਦਾ ਚੱਕ ਬਈ ਪਰਮਜੀਤ ਕਹਿੰਦਾ ਇਸ ਬੋਲੀ ਦਾ ਮੋੜ ਆ ਗਿਆ ਹੈਂ ਫਿਰ ਉਹਨੇ ਪੈਸੇ ਬਹੁਤ ਸਿੱਟੇ ਸਾਨੂੰ 5-5 ਹਜ਼ਾਰ ਰੁਪਇਆ ਉੱਥੋਂ ਦੋ 2.5 ਘੰਟੇ ਵਿੱਚ ਦੀ ਮਲਵਈ ਗਿੱਧੇ ਵਾਲੇ ਪਾਸੇ ਵੀ ਆ ਗਏ ਗੀਤਕਾਰੀ ਦੇ ਵਿੱਚ ਫਿਰ ਗਾਇਕੀ ਜਿਹੜੀ ਗਾਣੇ ਹੈਗੇ ਗੀਤ ਉਹ ਕਿਵੇਂ ਲਿਖਣੇ ਸ਼ੁਰੂ ਕੀਤੇ ਤੁਸੀਂ ਉਹ ਗਾਣੇ ਜਿਵੇਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ ਤੇ ਕੋਈ ਯਾਰਾਂ ਦੋਸਤਾਂ ਦੇ ਨਾਲ ਯਾਰ ਗੀਤ ਗੂਤ ਵੀ ਕੋਈ ਲਿਖਿਆ ਕਰੀਏ ਯਾਰ ਲਿਖ ਲਿਆ ਕਰਾਂਗੇ ਅਸੀਂ ਇੱਕ ਪਹਿਲਾਂ ਇੱਕ ਛੋਟਾ ਜਿਹਾ ਗੀਤ ਲਿਖਿਆ ਸੀਗਾ ਵੀ ਮੈਂ ਇੱਕ ਮੁਟਿਆਰ ਦੁੱਖ ਲੱਗਿਆ ਉਹ ਜੋਰ ਗੱਲਾਂ ਕਰਦਾ ਸ਼ਹਿਰ ਪਟਿਆਲਾ ਵੇ ਲੈ ਗਿਆ ਮੇਰੀ ਜਿੰਦ ਕੱਢ ਕੇ ਹਾਈ ਮੁੰਡਾ ਸੋਹਣੇ ਦੀ ਤਬੀਤਾਂ ਬੜਾ ਵੇ ਲੈ ਗਿਆ ਮੇਰੀ ਜਿੰਦ ਕੱਢ ਕੇ ਨੀ ਤੂੰ ਜਾਦੂਆਂ ਦੀ ਕੁੜੀ ਤੇ ਹਕੀਮਾਂ ਦੀ ਐ ਪੁੜੀ ਗੱਲ ਸੁਣ ਜਾ ਅਲੜ ਮੁਟਿਆਰੇ ਨੀ ਲੰਘ ਗਈ ਮੈਂ ਰੂੜਾ ਮਾਰ ਕੇ ਦਿਲ ਤੇਰੇ ਤੋਂ ਵੈਰ ਨੇ ਹਾਰੇ ਨੀ ਲੰਘ ਗਈ ਮੈਂ ਰੂੜਾ ਮਾਰ ਕੇ ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਸਾਨੂੰ ਕੁਲਦੀਪ ਮਾਨਕ ਜੀ ਉੱਥੇ ਰੱਤੇ ਕਿਹੜੇ ਗੀਤ ਸੁਣਾਉਂਦਾ ਹੁੰਦਾ ਸੀ ਅੱਛਾ ਉਹਦੇ ਹਜੇ ਗੀਤ ਆਏ ਨੀ ਸੀਗੇ ਉਹ ਕਹਿੰਦਾ ਸੀਗਾ ਵੀ ਜਦੋਂ ਮੇਰੇ ਗੀਤ ਆ ਗਏ ਨਾ ਤੇ ਗੱਲਾਂ ਹੋਣਗੀਆਂ ਇਹਦੇ ਭਰਾ ਦਾ ਸਾਲਾ ਢੋਲਕੀ ਵਜਾਉਂਦਾ ਹੁੰਦਾ ਸੀਗਾ ਤੇ ਮਾਨਕ ਜੀ ਸਾਨੂੰ ਗੀਤ ਸੁਣਾਉਂਦੇ ਸੀ ਅਸੀਂ ਛੋਟੇ ਛੋਟੇ ਹੁੰਦੇ ਸੀ ਮੈਂ ਚੌਥੀ 'ਚ ਪੜ੍ਹਦਾ ਸੀਗਾ ਅਸੀਂ ਚੌਂਕੜੀਆਂ ਮਾਰ ਕੇ ਮੂਹਰੇ ਬਹਿ ਜਾਂਦੇ ਹੁੰਦੇ ਸੀ ਉਹਦੇ ਜੀ ਮਾਨਕ ਦੇ ਗੀਤ ਆਏ ਨਹੀਂ ਸੀਗੇ ਆਉਣ ਵਾਲੇ ਸੀਗੇ ਕਲੀਆਂ ਆਈਆਂ ਸੀ ਪਹਿਲੀਆਂ ਤੇਰੀ ਖਾਤਰ ਹੀਰੇ ਛੱਡ ਕੇ ਤਖ਼ਤ ਹਜ਼ਾਰੇ ਨੂੰ ਇੱਕ ਦੁੱਲਿਆ ਵੀ ਟੋਕਰਾ ਚਕਾਵੀਆਂ ਇਹ ਆਈਆਂ ਸੀ ਕਲੀਆਂ ਉਦੋਂ ਠੀਕ ਹੈ ਤੇ ਉਦੋਂ ਬਾਅਦ ਫਿਰ ਤੁਹਾਡੀ ਉਮਰ ਕਿੰਨੀ ਕਿ ਸੀਗੀ ਉਦੋਂ ਸਾਡੀ ਉਮਰ ਸੀਗੀ ਉਦੋਂ 12-11 ਸਾਲ ਦੀ ਉਮਰ ਸੀ ਸਾਡੀ ਕੁਲਦੀਪ ਮਾਨਕ ਜੀ ਤੋਂ ਬਿਨਾਂ ਉਸ ਤੋਂ ਬਾਅਦ ਫਿਰ ਉਹਨਾਂ ਦੀਆਂ ਸਟੇਜਾਂ ਤੇ ਵੀ ਗਏ ਉਹਨਾਂ ਦੇ ਨਾਲ
ਨਹੀਂ ਨਹੀਂ ਸਟੇਜਾਂ ਤੇ ਨਹੀਂ ਗਏ ਖਾੜੇ ਜਿਨ੍ਹਾਂ ਦੇ ਜ਼ਰੂਰ ਸੁਣਿਆ हो जानी तैयारी तैनू आया बिल्लू लैण हो जानी तैयार तैनू आया सी मैं लैण हजे भी तू चाहे पिंड पेकियां दे रहण करी पई है बीमारी बेबे मेरी मैनू गल सच दस दे सोरी जान दी स्कीम की है तेरी मैनू गल सच दस दे ओए बेबे वे बीमारी तेरी लड़दी है नित ओए मेरी वे ननान बोले गल गल विच छोटे द्योर दी सिफत करा बाली बह जा वे शकीन चोबरा ओका तो करना जान दी काली बह जा वे शकीन चोबरा ओए पम्मी बुरगाड़ी जे होवे घर च थवाक आपे बेबे बापू होनी तेरे सामने जवाक मैं छोटे द्योर नू लियावा तेरी साली बह जा वे शकीन चोबरा का तो करना जान दी काली बह जा वे शकीन चोबरा क्या बात है क्या मतलब ये कुलदीप माणक जी की तर्ज ते लिखी हां जी हां जी अच्छा फिर उस तो बाद जदों तुसीं मलवई गिद्दा भी करदे हुंदे सी कि उस तो बाद फिर किसी सिंगरां नाल जां कि कलाकारां नाल मेलजोल नहीं वधिया फिर नहीं नहीं कलाकारां नाल नहीं कोई मेलजोल नहीं किसी नाल नहीं वधिया बस साडा सही बोलियां ते ही बस तारा देंदे सी बोलियां पालियां मुंडा दे कोले जावड़े पालियां जे मलवई गिद्दे जावड़े दा तां वी बोलियां ही पाउणियां कि ना तो सानूं नचणा आउंदा सी ना असीं कोई साज बजा सकदे ने ढोलकी ना कोई चिमटा कुछ नहीं बजा सकदे सिर्फ हाथ च खुंडा ते बोलियां पाई जांदियां हां जी ते जे हुण तुसीं गीत तुसीं लिखदे रहे हो इन्ना टाइम गीत लिखदे रहे हो हां जी तुहाडे तक किसे ने जां तुसीं किसे तक पहुंच नहीं कीती नहीं असीं पहुंच गरीबी करके नहीं असीं किसे तक पहुंच नहीं सके अच्छा वीर दविंदर साहब तों गीत लै के गया सी असीं लगे सी किसे दे सीरी जदों वीर दविंदर नूं गीत देता ਉਹ ਮੁੰਡਾ ਜਿਹੜਾ ਨਾਲ ਸੀਗਾ ਉਹ ਕੈਨੇਡਾ ਪਹੁੰਚ ਗਿਆ ਵੀਰ ਦਵਿੰਦਰ ਹੋਣੀ ਸਾਨੂੰ ਮਿਲੇ ਨਹੀਂ ਅੱਛਾ ਨਾ ਤੇ ਜਿਹਨੇ ਟਕਰਾਇਆ ਸੀ ਵੀਰ ਦਵਿੰਦਰ ਹੋਰਾਂ ਨਾਲ ਹਾਂ ਉਹ ਬਾਹਰ ਚਲੇ ਗਿਆ ਕੈਨੇਡਾ ਤੇ ਇਹ ਵੀਰ ਦਵਿੰਦਰ ਹੋਣੀ ਸਾਨੂੰ ਕਹਦਾ ਪੁੱਛਣਾ ਸੀ ਫਿਰ ਅੱਛਾ ਉਹ ਗੀਤ ਫਿਰ ਵਿੱਚ ਹੀ ਰਹਿ ਗਿਆ ਵਿੱਚ ਹੀ ਰਹਿ ਗਿਆ ਜੀ ਅੱਛਾ ਤੇ ਫਿਰ ਅਸੀਂ ਉਸ ਤੋਂ ਬਾਅਦ ਇੱਕ ਗੀਤ ਲਿਖਿਆ ਬਾਸਪਤੀ ਵਾਲਿਆਂ ਦਾ ਅੱਛਾ ਹਾਂ ਜੀ ਉਹ ਫਿਰ ਤੁਹਾਨੂੰ ਸੁਣਾਵਾਂਗੇ ਉਹ ਕਹਿੰਦੇ ਕੀ ਬਾਸਪਤੀ ਤੋਂ ਲੈਣਾ ਝੋਨਾ ਲਾਲਾ ਪਰਮਨ ਵੇ ਆਈ ਬਿਜਲੀ ਆਉਂਦੀ ਆਮ ਤੇ ਵੱਡਾ ਹੋ ਗਿਆ ਥਰਮਲ ਵੇ ਝੋਨਾ ਲਾਉਂਦੇ ਵਧੀਆ ਬੰਦੇ ਜੋ ਪੰਜਾਬੀ ਵੇ ਬੰਦੇ ਜੋ ਪੰਜਾਬੀ ਵੇ ਮੈਂ ਕੀ ਬੀਆਂ ਨੂੰ ਆਖੂ ਤੂੰ ਤਾਂ ਰਹੀ ਸ਼ਰਾਬੀ ਵੇ ਮੁਕਦੀ ਓ ਭਈਏ ਬੜੇ ਸਿਆਣੇ ਝੋਨਾ ਵਿੱਚ ਲਾਉਂਦੇ ਲਾਰਾਂ ਦੇ ਸੱਦੇ ਹੁੰਦੇ ਇੱਧਰ ਨੀ ਵੱਡੀਆਂ ਸਰਕਾਰਾਂ ਦੇ ਆਉਂਦੇ ਛੱਡ ਪਰਿਵਾਰ ਤੇ ਰਹਿੰਦੇ ਵਿੱਚ ਪਰਦੇਸੀ ਨੀ ਰਹਿੰਦੇ ਵਿੱਚ ਪਰਦੇਸੀ ਨੀ ਹਾਂ ਵੀ ਇਹ ਲਾਉਂਦੇ ਝੋਨਾ ਵਧੀਆ ਹੁੰਦੀ ਖੇਤੀ ਨੀ ਕੀ ਬਾਤ ਦੀ ਕੀ ਬਾਤ ਅੱਛਾ ਪੰਮੀ ਜੀ ਜਦੋਂ ਤੁਸੀਂ ਮਲਵਈ ਗਿੱਧਾ ਕਰਦੇ ਰਹੇ ਹੋ ਹਾਂਜੀ ਹਨਾ ਤੁਸੀਂ ਸਟੇਜਾਂ ਤੇ ਵੀ ਜਾਂਦੇ ਹੋਵੋਗੇ ਫਿਰ ਤੁਹਾਨੂੰ ਸਨਮਾਨ ਵਗੈਰਾ ਵੀ ਮਿਲਦੇ ਹੋਣਗੇ ਉਦੋਂ ਹਾਂਜੀ ਹਾਂਜੀ ਕੋਈ ਯਾਦਗਾਰ ਸਨਮਾਨ ਤੇ ਉਹਨਾਂ ਬਾਰੇ ਤੁਹਾਨੂੰ ਦੱਸੋ ਜਿਹੜੇ ਜਿਹੜੇ ਤੁਹਾਨੂੰ ਮਿਲੇ ਇਹ ਸਾਡਾ ਇੱਥੇ ਸਕੂਲ ਦੇ ਵਿੱਚ ਲਿਖਾਰੀਆਂ ਦਾ ਪ੍ਰੋਗਰਾਮ ਸੀਗਾ ਜੀ ਇੱਥੇ ਸਾਡਾ ਸਨਮਾਨਿਤ ਕੀਤਾ ਸੀ ਮੱਖਣ ਬਰਾੜ ਜੀ ਨੇ ਮਲਕੇ ਵਾਲੇ ਨੇ ਜੀ ਉੱਥੇ ਸਾਡਾ ਮਲਵਈ ਗਿੱਧਾ ਸੀਗਾ ਜੀ ਅੱਛਾ ਜੀ ਉੱਥੇ ਸਾਡਾ ਲੋਹੀ ਨਾਲ ਤੇ 1000 ਰੁਪਏ ਨਾਲ ਸਨਮਾਨਿਤ ਕੀਤਾ ਸੀਗਾ ਪਰਮਜੀਤ ਕਹਿੰਦਾ ਮੈਂ ਕਿਸੇ ਦਾ ਸਨਮਾਨਿਤ ਨਹੀਂ ਕੀਤਾ ਬਕਾ ਕਹਿੰਦਾ ਤੇਰੀਆਂ ਬੋਲੀਆਂ ਸੁਣ ਕੇ ਅੱਜ ਤੇਰਾ ਸਨਮਾਨਿਤ ਕਰ ਰਿਹਾ ਕਹਿੰਦਾ ਇਸੇ ਤਰ੍ਹਾਂ ਨਹੀਂ ਜਿੰਨਾ ਚਿਰ ਲਈ ਇਸ ਤਰ੍ਹਾਂ ਮੱਖਣ ਬਰਾੜ ਜੀ ਦੇ ਇਹ ਬੋਲ ਹਾਂਜੀ ਹਾਂਜੀ ਮੱਖਣ ਬਰਾੜ ਜੀ ਕੀ ਬਾਤ ਕੀ ਬਾਤ ਤੇ ਅੱਛਾ ਹੋਰ ਕਿਹੜੇ ਕਿਹੜੇ ਸਨਮਾਨ ਮਿਲੇ ਤੁਹਾਨੂੰ ਹੋਰ ਸਾਨੂੰ ਇੱਕ ਤੀਆਂ ਦਾ ਪ੍ਰੋਗਰਾਮ ਸੀਗਾ ਉਹਦੇ 'ਚ ਮਿਲ ਗਿਆ ਸਾਨੂੰ ਛੇੜਾ ਅੱਛਾ ਹਾਂਜੀ ਕੀ ਬਾਤ ਹੈ ਅੱਛਾ ਫਿਰ ਜਦੋਂ ਮੱਖਣ ਬਰਾੜ ਜੀ ਹੋਰਾਂ ਨੇ ਤੁਹਾਨੂੰ ਇਹ ਬੋਲੀਆਂ ਵੀ ਸੁਣੀਆਂ ਹੋਣਗੀਆਂ ਉੱਥੇ ਬੋਲੀਆਂ ਸਾਰਾ ਸਾਡਾ ਸਾਰਾ ਮਲਵਈ ਕਿੱਦਾਂ ਸੀਗਾ ਜੀ ਅੱਛਾ ਹਾਂਜੀ ਮਲਵਈ ਕਿੱਦੇ ਸਾਰੀਆਂ ਸੁਣਾਈਆਂ ਬੋਲੀਆਂ ਹਾਂਜੀ ਓਕੇ ਤੇ ਫਿਰ ਉੱਥੇ ਮੱਖਣ ਬਰਾੜ ਜੀ ਹੋਰਾਂ ਨੇ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਨਾਲ ਬੋਲ ਜਿਹੜੇ ਬੋਲੇ ਉਹ ਵੀ ਤੁਹਾਨੂੰ ਦੱਸੇ ਅੱਛਾ ਫਿਰ ਉਹਨਾਂ ਨੇ ਤਾਂ ਚਲੋ ਕਹਿਤਾ ਵੀ ਹਾਂ ਵੀ ਇਸੇ ਤਰ੍ਹਾਂ ਦਾ ਲਿਖਦਾ ਰਹੀ ਜਾਂ ਜਦੋਂ ਫਿਰ ਆਪਾਂ ਅੱਜ ਕੱਲ੍ਹ ਜਦ ਦੇਖਦੇ ਹਾਂ ਹੈਗੇ ਹਾਂ ਜਦੋਂ ਦੌਰ ਬਦਲਿਆ ਹਨਾ ਤੇ ਹੋਰ ਤਰੀਕੇ ਦੀ ਗਾਇਕੀ ਹੋਰ ਤਰੀਕੇ ਦੀ ਗੀਤਕਾਰੀ ਜਦੋਂ ਚੱਲ ਪਈ ਤਾਂ ਉਦੋਂ ਫਿਰ ਚਿੱਤ ਨਹੀਂ ਕਰਦਾ ਕਦੇ ਡਾਵਾਂ ਡੋਲ ਨਹੀਂ ਹੁੰਦਾ ਵੀ ਯਾਰ ਮੈਂ ਨਹੀਂ ਵੀ ਹੋਰ ਕੁਛ ਜਾਂ ਉਦਾਂ ਵਾਂ ਲਿਖਾਂ ਜਾਂ ਜੋ ਅੱਜ ਕੱਲ੍ਹ ਚੱਲ ਰਿਹਾ
नहीं वह नहीं अज कल वाले भी आए थे साढ़े को कहते लिख के दे नहीं मैं नहीं अच्छा। जो कुछ मक्खन जी ने आखता उवें लिखूंगा इना मोह इना प्यार फिर क्यों इसे तरह की गीतकारी कातों इना मोह प्यार है क्योंकि जे कह दिए फाइनैंशियली तौर पर पैसों के तौर पर जो कह दिए तो इन्हें कुछ खास करके दिता नहीं है ना पैसा ना ही सू ने दिता ना ही तो मंगया जे कोई सातों कह दे सू दब बोलियां सुना जाए सुना दें जे कोई दो लै गया वो साडिया इन लम्बी बोलियां पा नहीं सकता ਸਾਡੀਆਂ ਬੋਲੀਆਂ ਲੰਮੀਆਂ ਪਾ ਨਹੀਂ ਸਕਦਾ ਜਿਵੇਂ ਵਿੱਚ ਬੋਲੀਆਂ ਆਉਂਦੀਆਂ ਸਾਡੀਆਂ ਕਹਿੰਦਾ ਈੜੀਆਂ ਦੀ ਇੱਕ ਮਨ ਹੋ ਕੇ ਪੜ੍ਹਦਾ ਮੇਰੀ ਬਾਣੀ ਦਰਾਇਆਂ ਨੂੰ ਪਾਈਏ ਪਿੱਛਿਆਂ ਨਹੀਂ ਇਹੋ ਅਕਲ ਸਿਆਣੀ ਕਰ ਭਲਾ ਜੇ ਹੋਵੇ ਭਲਾ ਤੇ ਕਹਿੰਦੀ ਹੈ ਗੁਰਬਾਣੀ ਪਰਮਜੀਤ ਸਿੰਘ ਪੇ ਪਿਆਸਾ ਹੱਥ ਵਿੱਚ ਫੜਕਾ ਪਾਣੀ ਸਮਝ ਸਿਹਾਰੇ ਨੂੰ ਤੇ ਤੇਰੀ ਉਮਰ ਨਿਆਣੀ ਕਹਿੰਦਾ ਈੜੀਆਂ ਦੀ ਅੱਧੀ ਰਾਤੀ ਆਣ ਕੁੰਡਾ ਖੜਕਾਇਆ ਪਰੀਆਂ ਦਾ ਰੂਪ ਧਾਰ ਕੇ ਨੀ ਹੋਣੀ ਕਹਿਰ ਕਮਾਇਆ ਮੈਂ ਤਾਂ ਗੁਰੂ ਨੂੰ ਜਾਣਾ ਮਿਲਣ ਸੀ ਤੂੰ ਨਾ ਪਤਾ ਲਗਾਇਆ ਲੈ ਗਈ ਰੂਹ ਕੱਢ ਕੇ ਤੇ ਖਾਲੀ ਪਿੰਜਰ ਖੜਕਾਇਆ ਕਹਿੰਦਾ ਸੱਸਾ ਕਹਿੰਦਾ ਸਤਿਗੁਰ ਤੇ ਤੂੰ ਜਾ ਚਰਨਾਂ ਵਿੱਚ ਖੜਿਆ ਕੈਦ ਕੱਟਣ ਨੂੰ ਮਾਂ ਦੇ ਗਰਭ ਵਿੱਚ ਤੈਨੂੰ ਪੇਸ਼ ਸੀ ਕਰਿਆ ਕਹਿੰਦਾ ਪੁੱਠਾ ਕਰ ਲਟਕਾਇਆ ਤੈਨੂੰ ਤੂੰ ਨਾ ਪਾਪੀਆ ਡਰਿਆ ਕਹਿੰਦਾ ਪਰਮਜੀਤ ਪਰਮੇਸ਼ਰ ਮਿਲ ਜੂ ਇੱਕ ਮਨ ਹੋ ਕੇ ਜੇ ਖੜਿਆ ਪਿੰਜਰਾ ਨੌ ਮੰਜ਼ਲਾ ਤੇ ਕਿਹੜੀ ਅਕਲਾਂ ਜੜਿਆ ਕਹਿੰਦਾ ਹਾ ਹਾ ਕਹਿੰਦਾ ਹਰ ਕਰਾਂ ਕਿ ਤੂੰ ਵਰਤਾਇਆ ਭਾਣਾ ਕਹਿੰਦਾ ਜੋ ਕਰਦਾ ਤੂੰ ਚੰਗਾ ਕਰਦਾ ਤੇ ਚੰਗਾ ਕਰਕੇ ਜਾਣਾ ਕਹਿੰਦਾ ਪਰਮਜੀਤ ਤੇਰੇ ਲੱਗਿਆ ਚਰਨੇ ਗੁਰੂ ਤੇਰੀ ਸਾਰ ਨਾਲ ਜਾਣਾ ਤੇਰੇ ਦਰਸ਼ਨ ਨੂੰ ਗੁਰੂ ਚਾਹੁੰਦਾ ਸੰਧੂ ਨਵਾ ਤੇ ਜਿਹੜਾ ਮਲਵਈ ਗਿੱਧਾ ਬਹੁਤ ਮਕਬੂਲ ਰਿਹਾ ਬਹੁਤ ਲੋਕਾਂ ਦੇ ਚਰਚਾ ਦੇ ਵਿੱਚ ਰਹਿੰਦਾ ਸੀ ਲੋਕਾਂ ਦੇ ਦਿਲਾਂ ਦੇ ਵਿੱਚ ਰਹਿੰਦਾ ਸੀ ਪਰ ਹੌਲੀ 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 ਕਰਕੇ ਜਿਵੇਂ ਜਿਵੇਂ ਦੌਰ ਬਦਲ ਰਿਹਾ ਤਾਂ ਲੋਕਾਂ ਨੇ ਸ਼ਾਇਦ ਉਹਨੂੰ ਦੂਰ ਕਰਤਾ ਮਲਵਈ ਗਿੱਧੇ ਨੂੰ ਜਾਂ ਜਿਹੜੇ ਪੰਜਾਬੀ ਲੋਕ ਨਾਚ ਹੋਰ ਵੀ ਰਹੇ ਨੇ ਜਾਂ ਪੰਜਾਬੀ ਤੇ ਸੱਭਿਆਚਾਰ ਨਾਲ ਜੁੜੀ ਹੋਈ ਜਿਹੜੀ ਗੀਤਕਾਰੀ ਆ ਉਹ ਵੀ ਉਹ ਲੋਕਾਂ ਨੇ ਦੂਰ ਕਰਤੀ ਜਾਂ ਲੋਕ ਬਦਲਾਅ ਹੀ ਇੰਨਾ ਆ ਗਿਆ ਕਿ ਵੀ ਨਹੀਂ ਉਹਨਾਂ ਦੀ ਲੋੜ ਨਹੀਂ ਰਹੀ ਉਹ ਬਦਲਾਅ ਹੁਣ ਤਾਂ ਉਵੇਂ ਫਿਰ ਚੱਲਣਾ ਪਿਆ ਜੀ ਪੰਜਾਬੀ ਸੱਭਿਆਚਾਰ ਉਵੇਂ ਅੱਗੇ ਵਾਂਗ ਫਿਰ ਚੱਲਣ ਲੱਗ ਪਿਆ ਪਹਿਲਾਂ ਲੋਕੀ ਛੱਡ ਗਏ ਪੰਜਾਬੀ ਸੱਭਿਆਚਾਰ ਸਾਨੂੰ 45 ਸਾਲ ਹੋ ਗਏ ਲਿਖਦਿਆਂ ਨੂੰ ਇਹੋ ਹੀ ਮਲਵਈ ਗਿੱਧੇ ਵਾਲੀਆਂ ਸੱਭਿਆਚਾਰ ਬੋਲੀਆਂ ਅਸੀਂ ਨੱਪ ਕੇ ਰੱਖੀ ਬੈਠੇ ਆ ਨਹੀਂ ਦਿੱਤੀਆਂ ਕਿਸੇ ਨੂੰ ਨਾ ਕੋਈ ਉਗਾ ਸਕਦਾ ਏ ਅਸੀਂ ਆਪ ਗਾਉਂਦੇ ਆ ਆਪ ਹੀ ਲਿਖਦੇ ਆਪ ਹੀ ਲਿਖਦੇ ਆ ਤੇ ਪਰ ਆਸ ਉਹੀ ਜਨੂਨ ਵੀ ਹੈ ਇਹ ਕਿ ਸੱਭਿਆਚਾਰ ਦੇ ਬਾਰੇ ਲਿਖਣਾ ਸੱਭਿਆਚਾਰ ਦੀਆਂ ਗੱਲਾਂ ਲਿਖਣੀਆਂ ਪਿੰਡਾਂ ਦੇ ਆਮ ਘਰਾਂ ਦੀਆਂ ਗੱਲਾਂ ਲਿਖਣੀਆਂ ਹਾਂਜੀ ਹਾਂ ਇਹ ਜਨੂਨ ਵੀ ਹੈ ਇਹਨਾਂ ਦਾ ਤੇ ਨਾਲ ਆਸ ਵੀ ਹੈ ਕਿ ਜੇ ਦੌਰ ਬਦਲਿਆ ਤਾਂ ਦੌਰ ਫਿਰ ਤੋਂ ਉਹੀ ਆਊਗਾ ਤੇ ਸੱਭਿਆਚਾਰ ਨੂੰ ਹੋ ਸਕਦਾ ਕੁਛ ਟਾਈਮ ਲਈ ਲੋਕ ਭੁੱਲ ਗਏ ਹੋਣ ਜਾਂ ਭੁੱਲਦੇ ਜਾ ਰਹੇ ਹੋਣ ਪਰ ਆਸ ਇੱਕ ਹੈਗੀ ਹੈ ਕਿ ਦੁਬਾਰਾ ਤੋਂ ਉਹੀ ਚੀਜ਼ਾਂ ਚੱਲਣਗੀਆਂ ਉਹੀ ਚੀਜ਼ਾਂ ਚੱਲਣਗੀਆਂ ਇਹ ਸਾਡੇ ਇੱਕ ਬੋਲੀਆਂ ਲਿਖਦੀਆਂ ਇੱਕ ਨਾ ਉਹ ਜੱਜਾ ਜੋਰ ਜਵਾਨੀ ਤੇਰੀ ਮੜਕ ਪੰਜਾਬੀ ਵਰਗੀ ਤੁਰਦੀ ਦਾ ਲੱਕ ਝੂਟੇ ਖਾਂਦਾ ਕਾਲੀ ਪੈਣ ਲਈ ਵਰਦੀ ਤੋਰ ਪੰਜਾਬਣ ਦੀ ਤੇ ਮੜਕ ਨਾਲ ਪਵਿੱਤਰ ਦੀ ਤੋਰ ਪੰਜਾਬਣ ਦੀ ਅੱਜ ਦੀ ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇਹ ਪੰਜਾਬ ਨੌਜਵਾਨੀ ਖਾਸ ਕਰਕੇ ਜਿਵੇਂ ਕਹਿ ਦਿੰਦੇ ਕਿ ਨਸ਼ਿਆਂ ਦੇ ਹਰ ਦੇ ਵਿੱਚ ਟੁੱਟਦੀ ਜਾ ਰਹੀ ਹੈ ਹਨਾ ਚੰਗੇ ਕੰਮਾਂ ਤੋਂ ਚੰਗੀਆਂ ਗੱਲਾਂ ਤੋਂ ਦੂਰ ਹੁੰਦੀ ਜਾ ਰਹੀ ਹੈ ਕਿਤੇ ਨਾ ਕਿਤੇ ਇਹਨਾਂ ਗੱਲਾਂ ਤੋਂ ਵਾਂਝੀ ਹੈ ਜਿਹੜੀਆਂ ਗੱਲਾਂ ਤੁਸੀਂ ਲਿਖਦੇ ਹੋ ਜਿਹੋ ਜਿਹੀਆਂ ਗੱਲਾਂ ਤੁਸੀਂ ਲਿਖਦੇ ਹੋ ਅੱਛਾ ਫਿਰ ਉਹਨਾਂ ਨਸ਼ੇੜੀਆਂ ਵਾਸਤੇ ਵੀ ਕੋਈ ਗੀਤ ਹੈਗਾ ਤੁਹਾਡੇ ਕੋਲ ਨਸ਼ੇੜੀਆਂ ਵਾਸਤੇ ਵੀ ਸਾਡੇ ਕੋਲ ਗੀਤ ਇਹ ਲਿਖਿਆ ਸੀਗਾ ਨਸ਼ਾ ਵਾਲਿਆਂ ਵਾਸਤੇ ਕੀੜੀਆਂ ਵਾਂਗੂ ਦੁਨੀਆਂ ਫਿਰਦੀ ਇੱਥੇ ਕੌਰ ਸਕੂਟਰ ਚੱਲਦੇ ਨੇ ਕਈ ਚਿਲਮਾਂ ਪੀਂਦੇ ਰੱਜ ਰੱਜ ਕੇ ਕਈ ਤਲੀਆਂ ਤੇ ਜਰਦੇ ਮਲਦੇ ਨੇ ਓਏ ਨਸ਼ਿਆਂ ਨੇ ਖਾ ਲੇ ਵੇਖ ਆਪਣੇ ਲੋਕ ਪੰਜਾਬੀ ਵੇ ਕਈ ਗੋਲੀਆਂ ਖਾਂਦੇ ਰੱਜ ਰੱਜ ਕੇ ਕਈ ਹੋਈ ਫਿਰਨ ਸ਼ਰਾਬੀ ਵੇ ਇਹ ਪਟਕੀ ਦੁਨੀਆਂ ਸਾਰੀ ਨੀ ਇਹ ਕਰਦੀਆਂ ਕੰਮ ਸਰਕਾਰਾਂ ਅੰਦਰੋਂ ਅੰਦਰ ਹੀ ਜੁੜਦੀਆਂ ਤਾਰਾਂ ਨੀ ਹਸਪਤਾਲ ਚ ਲੱਗਦੀਆਂ ਲਾਰਾਂ ਗੋਲੀਆਂ ਵਾਲੇ ਲੋਕ ਹਜ਼ਾਰਾਂ ਬੈਠੇ ਅੰਬਲੀ ਵੇਖ ਕੁੜੇ ਫੁੱਲ ਗਏ ਪੁੱਤਰ ਤੀਆਂ ਤੇ ਨਾਲੇ ਜਾਣਾ ਖੇਤ ਕੁੜੇ ਫੁੱਲ ਗਏ ਪੁੱਤਰ ਤੀਆਂ ਤੇ ਨਾਲੇ ਜਾਣਾ ਖੇਤ ਕੁੜੇ ਕਿਆ ਬਾਤ ਸਮਾਂ ਬਹੁਤ ਹੋ ਚੁੱਕਿਆ ਅਤੇ ਸਮਾਂ ਇਜਾਜ਼ਤ ਨਹੀਂ ਦਿੰਦਾ ਪਰ ਜਿਸ ਗੱਲ ਨਾਲ ਮੈਂ ਵੀਡੀਓ ਦੀ ਸ਼ੁਰੂਆਤ ਕੀਤੀ ਸੀ ਕਿ ਕਹਿ ਦਿੰਦੇ ਹਾਂ ਅਕਸਰ ਕਿ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਾਂ ਤਾਂ ਸੱਭਿਆਚਾਰ ਦੀ ਲਿਖਤ ਤੋਂ ਦੂਰ ਹੁੰਦੇ ਜਾ ਰਹੇ ਹਾਂ ਜੋ ਪੰਜਾਬੀ ਲੋਕ ਬੋਲੀਆਂ ਨੇ ਉਹਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ ਜਾਂ ਨਵੀਆਂ ਨਹੀਂ ਬਣਦੀਆਂ ਅੱਜ ਕੱਲ੍ਹ ਪਰ
ਇਹ ਇੱਕ ਜਿਉਂਦੀ ਜਾਗਦੀ ਮਿਸਾਲ ਨੇ ਆਪਣੇ ਕੋਲ ਖਜ਼ਾਨਾ ਸਾਂਭੀ ਬੈਠੇ ਨੇ ਇਹਨਾਂ ਕਾਪੀਆਂ ਦੇ ਵਿੱਚ ਆਪਣੇ ਜ਼ਿਹਨ ਦੇ ਵਿੱਚ ਤੇ ਬਹੁਤ ਲੋਕਾਂ ਨੇ ਸੁਣਿਆ ਤੇ ਉਸ ਗਾਇਕ ਮਾਣਮੱਤੇ ਗਾਇਕ ਨੂੰ ਬਹੁਤ ਮਾਣ ਵੀ ਦਿੱਤਾ ਪੰਮੀ ਬਾਈ ਜਿਨ੍ਹਾਂ ਦੇ ਬਹੁਤ ਸਾਰੀਆਂ ਬੋਲੀਆਂ ਬਹੁਤ ਸਾਰੇ ਗੀਤ ਤੁਸੀਂ ਸੁਣੇ ਪਰ ਇੱਕ ਅਜਿਹਾ ਵੀ ਪੰਮੀ ਬਾਈ ਬਰਗਾੜੀ ਇਲਾਕੇ ਦੇ ਵਿੱਚ ਰਹਿੰਦਾ ਜਿਹੜਾ ਬਹੁਤ ਸਾਰੀਆਂ ਚੀਜ਼ਾਂ ਆਪਦੇ ਕੋਲ ਸਾਂਭੀ ਬੈਠਾ ਪਰ ਉਹ ਲੋਕਾਂ ਤੱਕ ਨਹੀਂ ਪਹੁੰਚ ਸਕਿਆ ਅਤੇ ਲੋਕਾਂ ਦਾ ਜੋ ਉਹਨਾਂ ਕੋਲ ਕੰਟੈਂਟ ਪਿਆ ਜੋ ਉਹਨਾਂ ਕੋਲ ਲਿਖਤਾਂ ਪਈਆਂ ਨੇ ਉਹ ਉਹਨਾਂ ਤੱਕ ਨਹੀਂ ਪਹੁੰਚ ਸਕੀਆਂ ਅਤੇ ਲੋਕ ਨਹੀਂ ਮਾਣ ਸਕੇ ਅਤੇ ਸਾਡੀ ਇਸ ਵੀਡੀਓ ਦੇ ਜ਼ਰੀਏ ਕੋਸ਼ਿਸ਼ ਕਿ ਤੁਹਾਡੇ ਤੱਕ ਉਹ ਸਾਰੀਆਂ ਚੀਜ਼ਾਂ ਪਹੁੰਚਾਈਆਂ ਜਾਣ ਅਤੇ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜ਼ਰੂਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਕਰੋ ਤਾਂ ਕਿ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀਆਂ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਨੇ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ ਨੇ ਅਕਸਰ ਕਹਿ ਦਿੰਦੇ ਹਾਂ ਪਰ ਸਾਂਭਣਾ ਆਪਣੀ ਜ਼ਿੰਮੇਵਾਰੀ ਹੈ ਅਤੇ ਸ਼ੇਅਰ ਤੁਸੀਂ ਕਰਨੀ ਆ ਵੀਡੀਓ ਅਤੇ ਜਾਂਦੇ ਜਾਂਦੇ ਜੀ ਸਤਿ ਸ਼੍ਰੀ ਅਕਾਲ ਕਹਿ ਦਈਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਚਸਕਾ ਟੀਵੀ।